श्री विकृत साहेब का जो मेरा और कोई मौका नहीं, ना मेरी कोई और मौका है, ना मेरा और कोई जीवन का मकसद होता है। साडा गुरु इको है, श्री गुरु ग्रंथ साहिब। किसी को हिम्मत ना पैण दो कोई दूजा गुरु साढ़े श्री गुरु ग्रंथ साहिब पातशाह जी बराबर बैठा के बैठा दे, आखे ये भी तेरा गुरु है। इसलिए परेड़ो एक दृढ़ विश्वास मन में लैके जाओ, साडा गुरु केवल ते केवल श्री गुरु ग्रंथ साहिब है। असि अपने जीवन का दारो मदार इसे रखना, ऐसी दृढ़ता पैदा करो किसी की जरूरत न पवे श्री गुरु ग्रंथ साहिब के मुकाबले कोई होर गुरु बना के बिठा सकते। अब हो रहा है, वड्डियां वड्डियां फोटो के सिंघासन लगे हुए श्री गुरु ग्रंथ साहिब के बराबर, डेरेदार अपने सिंघासन ला के बैठे ने श्री गुरु ग्रंथ साहिब के बराबर, अपन अपन पोथियां ग्रंथ बना के श्री गुरु ग्रंथ साहिब के बराबर आए दिन नवे तो नवे प्रकाश किए जा रहे। गुरु गोबिंद सिंह पातशाह जी ने बेपढ़ के काम किया, कोई पढ़ता तो नहीं सकता। मैं इन्होंने पूछना जे गुरु दशम पातशाह जी ने आप फैसला कर दिता है केवल तो केवल श्री गुरु ग्रंथ साहिब का प्रकाश करके कि तेरा गुरु आ गया, तो मैंने किसी को यह अधिकार किमें श्री गुरु ग्रंथ साहिब के बराबर दूजा व्यक्ति का प्रकाश करना, और फिर दोनों का मेल कोई नहीं। इसलिए थोड़े सामने कुछ पैम्फलेट के रूप में कुछ गल्लां मेरी मजबूरियां ने जिहड़ियां तुहाडे नाल सांझियां करना, मैं छड़दा तुहाडे ते। मैं कहना इस मन मत तो असीं किवें छुटकारा पा सकीए जिहड़ी कर्म कांड विच सानूं तोल सकदी। फिर भी मैं इतना बता सर पर गल सोचियो, आरएसएस को भी यह पुजता है कि नानक शाही कैलेंडर ना हो, तो साढ़े डेरेदार को भी यही पुजता है नानक शाही कैलेंडर ना हो। सांझ है आरएसएस भी कहता है कि बचित्र नाटक दर्शन ग्रंथ गुरु हर हालत रखना है, तो साढ़े डेरेदार भी कहते हैं डेरे ने सांझ की हुई रहना को पुछ कोई सांझ है। और सांझ भी वह जी सू श्री गुरु ग्रंथ साहब का रूप तोड़न की कोशिश करती है। समय में मैं कुछ गलत थोड़े सामने वो रखना चाहना जी इन आपस में फर्क किन्ना, सानू कम से कम इन्ना पता भी हो ना सारे गुरु श्री गुरु ग्रंथ साहब उस ग्रंथ में की अंतर, ताकि अस एक दृढ़ता लैके तुरीए कि साढ़ा गुरु श्री गुरु ग्रंथ साहब मैं हर थान पर एक बार जरूर चाहना हूं कि सारी संगत दोवें हाथ खड़े करके इस गल का प्रण करे कि साडा गुरु केवल तो केवल श्री गुरु ग्रंथ साहिब बोले सोनिहा गुरु श्री गुरु ग्रंथ साहिब। बस इस गल करते सू अंदरों हरियावल पैदा करनी है श्री गुरु ग्रंथ साहिब, रातों रात गात्रे बनाए जा सकते हैं, रातों रात कशहरे सिलाए जा सकते, अद्धा घंटा घंटा पहला प्रधान बनने तो सैकटरी बनने तो अमृत भी छकिया जा सकता है। भरे जपी साहब कोई 15 मिनट में अंदर नहीं मस जाता, तो गुरु ने बाणी से आख्या जो जियो जाने जो जियो जाने तिस अंतर रवे हर नामा, आवो सिख सतगुर के प्यारे हो गावो सच्ची बाणी, बाणी ता गावो गुरु केरी बाणिया सिर बाणी, जिनको नदर करो होए रब रहमत करे बाणी उनके अंदर वसदी है क्योंकि अंदरों हरिया होना बहुत जरूरी, जिनको नजर कर्म होवे हिरदे तिना समाणी।
ਕੇਵਲ ਗੁਰਬਾਣੀ ਨਾਲ ਜੋ ਜੇ ਕੋਈ ਹੋਰ ਰਚਨਾ ਤੁਹਾਡੇ ਸਾਹਮਣੇ ਲਿਆ ਕੇ ਗੁਰੂ ਬਣਾ ਕੇ ਬਿਠਾਉਂਦਾ ਹੈ ਤਾਂ ਉਹਨੂੰ ਪਰਖ ਲਓ। ਬਸ ਮੈਂ ਇਹ ਨਹੀਂ ਕਹਿੰਦਾ ਮਾੜੀ ਇਹ ਚੁਣੀ ਤੁਹਾਡੇ ਤੇ ਛੱਡਣਾ, ਜੇ ਉਹ ਗੁਰਮਤਿ ਨਾਲ ਮੇਲ ਕਰਦੀ ਹੋਵੇ ਤਾਂ ਆਪਣਾ ਲਿਟਰੇਚਰ ਸਮਝ ਕੇ ਪ੍ਰਮਾਣ ਕਰਕੇ ਸੰਭਾਲ ਲਓ, ਮੈਨੂੰ ਕੋਈ ਪਰੇਸ਼ਾਨੀ। ਪਰ ਉਹਨੂੰ ਵੀ ਗੁਰੂ ਬਣਾ ਕੇ ਬਰਾਬਰ ਨਹੀਂ ਬਿਠਾਇਆ ਜਾ ਸਕਦਾ, ਕਿਉਂਕਿ ਗੁਰੂ ਕੇਵਲ ਸ੍ਰੀ ਗੁਰੂ ਗ੍ਰੰਥ ਸਾਹਿਬ ਚੰਗਾ ਲਿਟਰੇਚਰ ਸਮਝ ਕੇ ਸੰਭਾਲਿਆ ਜਾ ਸਕਦਾ, ਪੜ੍ਹਿਆ ਵੀ ਜਾ ਸਕਦਾ, ਰੋਜ਼ ਪੜ੍ਹਿਆ ਜਾ ਸਕਦਾ। ਪਰ ਜਿਹੜੀ ਗੁਰਮਤਿ ਨਾਲ ਮੇਲ ਖਾਂਦੀ ਹੋਵੇ ਤੇ ਇਸ ਪ੍ਰਚਾਰ ਲਈ ਇਸ ਪਛਾਣ ਲਈ ਸਾਨੂੰ ਦੋਵਾਂ ਚੀਜ਼ਾਂ ਦੋਵਾਂ ਸਾਹਮਣੇ ਪੜ੍ਹਨਾ ਜ਼ਰੂਰੀ। ਜੇ ਅਸੀਂ ਦੂਜੀ ਚੀਜ਼ ਸਾਹਮਣੇ ਨਹੀਂ ਵੇਖਾਂਗੇ ਕਿਵੇਂ ਪਛਾਣ ਕਰਾਂਗੇ? ਗੁਰੂ ਨੇ ਪਾਣੀ ਛੱਡ ਦਿੱਤਾ, ਕਹਿਣ ਲੱਗੇ ਹੰਸਾਂ ਹੀਰਾ ਮੋਤੀ ਚੂਨਾ ਬਗ ਡੱਡਾ ਪਾਲਣ ਜਾਵੇ, ਦੋਨੋਂ ਹੀ ਚਿੱਟੇ ਨੇ, ਦੋਨਾਂ ਦੀ ਸ਼ਕਲ ਮਿਲਦੀ, ਪਰ ਦੋਵਾਂ ਦੀ ਪਛਾਣ ਕਰਨੀ ਤਾਂ ਜ਼ਰੂਰੀ ਹੋਵੇਗੀ। ਜਿਹੜਾ ਹੰਸ ਹੈ ਉਹ ਹੀਰੇ ਮੋਤੀਆਂ ਦੀ ਚੋਕ ਚੁੱਕ ਰਿਹਾ ਹੋਵੇਗਾ, ਜਿਹੜਾ ਪਗਲ ਹੈ ਡੱਡਾ ਪਾਲ ਜਾਵੇ। ਇਸ ਲਈ ਸਾਡੀ ਪੜਚੋਲ ਹੀ ਸਾਡੇ ਜੀਵਨ ਦੀ ਪ੍ਰਵਾਨਗੀ ਤੇ ਸਫਲਤਾ ਹੈ। ਇਹੀ ਗੱਲ ਸਤਿਗੁਰੂ ਨੇ ਬਾਣੀ ਵਿੱਚ ਆਖੀ, ਕਹਿੰਦੇ ਨੇ ਮੈਨੂੰ ਵਿਸਾਖ ਚੰਗਾ ਲੱਗਿਆ ਹੈ ਕਿਉਂਕਿ ਇਹਦੇ ਵਿੱਚ ਇੱਕ ਪਛਾਣ ਕਾਇਮ ਹੋਈ ਹੈ ਕਿ ਆਹ ਸਿੱਖ ਹੈ, ਆਹ ਗੁਰੂ ਦਾ ਪਿਆਰ ਹੈ। ਕੇਵਲ ਸੁੱਕੀਆਂ ਟਾਹਣੀਆਂ ਨੇ ਕਾਗਜ਼ ਦੇ ਫੁੱਲ ਬਣ ਕੇ ਕਦੀ ਫੁਲਵਾੜੀ ਨਹੀਂ ਕੱਢਦੀਆਂ, ਗੁਰੂ ਕਹਿੰਦੇ ਨੇ ਵਿਸਾਖ ਭਲਾ ਜੀਵਨ ਦਾ ਮਕਸਦ ਪਛਾਣੀਏ। ਗੁਰੂ ਨੇ 200 ਵਰ੍ਹਾ ਲਾ ਕੇ ਅੰਦਰ ਬਾਣੀ ਸਿੰਜੀ, ਸਾਡੇ ਅੰਦਰ ਗੁਰਮਤ ਭਰੀ, ਸਾਨੂੰ ਜੀਵਨ ਦੀ ਜੁਗਤ ਦੱਸੀ, ਜਿਨ ਗੁਰ ਮੋਕੋ ਦੀਨਾ ਜੀਵ, ਜਿਹਨੇ ਜੀਵਨ ਦਿੱਤਾ ਉਸ ਨੂੰ ਨਹੀਂ ਵਿਸਰਦਾ, ਨਾ ਉਹਨੂੰ ਨਹੀਂ ਭੁੱਲ ਜਾਣਾ। ਉਹਦੇ ਦਿੱਤੇ ਹੋਏ ਮਕਸਦ ਹੀ ਸਾਡੇ ਜੀਵਨ ਦਾ ਮਕਸਦ ਹੋਣ, ਸਾਨੂੰ ਪਤਾ ਹੋਵੇ ਜੇ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਬਾਣੀ ਦੀ ਅਗਵਾਈ ਨਾਲ ਉਹ ਟੁੱਟ ਗਏ, ਉਸ ਸੁੱਕੇ ਹੋਏ ਕਾਠ ਦੀ ਸ਼ਾਖਾ ਵਰਗੇ ਰਹਿ ਜਾਵਾਂਗੇ, ਜਿਹਦੀ ਖੂਬਸੂਰਤੀ ਕੇਵਲ ਤੇ ਕੇਵਲ ਬਣਾਵਟੀ ਕਾਗਜ਼ ਦੇ ਫੁੱਲਾਂ ਵਰਗੀ ਹੋਵੇਗੀ, ਜਿਉਂ ਦੀ ਫੁਲਵਾੜੀ ਵਰਗੀ ਨਹੀਂ। ਦੇਖਿਓ ਕਿਤੇ ਚੁਗਿਰ ਦੇ ਵਿੱਚ ਨਿਗਾਹ ਮਾਰ ਮਾਰ ਕੇ ਆ ਕੇ ਪਛਾਣਨ ਦੀ ਲੋੜ ਹੈ ਕਾਗਜ਼ ਦੇ ਫੁੱਲ ਤੇ ਅਸਲ ਫੁੱਲ ਕੀ ਨੇ। ਅੱਜ ਇਹ ਵੀ ਸਾਡਾ ਮਹੱਤਵਾ ਕਰਦਾ, ਇਹ ਵੀ ਸਾਡੇ ਜੀਵਨ ਦੀ ਮੁਤਾਜੀ ਕਰਦਾ। ਭਾਵੇਂ ਇਹਦੇ ਵਿੱਚੋਂ ਦੁਖਾਂਤ ਨਿਕਲ ਰਹੇ ਨੇ, ਪਰੇਸ਼ਾਨੀਆਂ ਵੱਧ ਗਈਆਂ, ਪਰ ਇਹ ਗੱਲ ਜ਼ਰੂਰੀ ਹੋ ਗਈ ਹੈ ਕਿ ਸਾਨੂੰ ਕਾਗਜ਼ ਦੇ ਫੁੱਲਾਂ ਦੀ ਪਛਾਣ ਹੋਵੇ ਜਿਨ੍ਹਾਂ ਦੇ ਅੰਦਰ ਬਾਣੀ ਦਾ ਵਾਸਾ ਨਹੀਂ। ਭਲਾ ਵੇਖੋ ਜਿਹਦੇ ਅੰਦਰ ਬਾਣੀ ਵਸਦੀ ਹੋਵੇ ਉਹ ਕਿਸੇ ਨੂੰ ਗਾਲ ਬੰਦਾ ਅਤੇ ਕੌੜੇ ਸ਼ਬਦ ਖੜ ਸਕਦਾ ਹੈ? ਜਿਹਦੇ ਅੰਦਰ ਬਾਣੀ ਵਸਦੀ ਹੋਵੇ ਭਲਾ ਖਿਆਲ ਕਰਿਓ ਉਹ ਕਿਸੇ ਅੱਗੇ ਤਲਵਾਰਾਂ ਚੁੱਕ ਚੁੱਕ ਕੇ ਕਿਸੇ ਦੀ ਮੌਤ ਦਾ ਕਾਰਨ ਅਤੇ ਕਿਸੇ ਲਈ ਸਹਿਮ ਅਤੇ ਭੈ ਬਣ ਸਕਦਾ ਹੈ? ਉਹ ਤਾਂ ਆਖ ਰਿਹਾ, ਬਾਣੀ ਤਾਂ ਆਖ ਰਹੀ ਹੈ ਭੈ ਕਾਮ ਕੋ ਦੇ ਦੇਣਾ ਗੁਰਬਾਣੀ ਨਾਲ ਜੁੜਿਆ ਹੋਇਆ ਮਨੁੱਖ ਕਿਸੇ ਦੇ ਲਈ ਡਰ ਨਹੀਂ ਬਣਦਾ, ਭੈ ਨਹੀਂ ਬਣਦਾ। ਏਕਾ ਨਿਰਭਉ ਬਾਤ ਸੁਣੀ ਸੋ ਸੁਖੀਆ, ਸੋ ਸਦਾ ਸੁਹੇਲਾ ਜੋ ਗੁਰਦਿਲ ਕਰਦੇ। ਬਾਣੀ ਪੜ੍ਹਨ ਵਾਲਾ ਨਿਤਨੇਮ ਨਾਲ ਬਾਣੀ ਨਾਲ ਜੁੜਿਆ ਹੋਇਆ ਮਨੁੱਖ ਜਿਹਦੇ ਅੰਦਰ ਬਾਣੀ ਸਿੰਜੀ ਜਾਂਦੀ ਹੋਵੇ ਕਿਸੇ ਲਈ ਖਤਰਾ ਨਹੀਂ ਬਣਦਾ। ਅੱਜ ਗੁਰਦੁਆਰੇ ਦਾ ਸਥਾਨ ਜਿਹੜੇ ਨੇ ਉਹਨਾਂ ਨੂੰ ਵੀ ਸਿਕਿਉਰਿਟੀ ਲੈਣੀ ਪੈ ਰਹੀ ਹੈ ਕੇਵਲ ਗੁਰਬਾਣੀ ਦੇ ਕੀਰਤਨ ਲਈ। ਕਿਹੜੀ ਅੱਧੀ ਗੱਲ ਜੇ ਗੁਰਦੁਆਰੇ ਵਿੱਚ ਬੈਠ ਕੇ ਅਸੀਂ ਗੁਰੂ ਦੀ ਗੱਲ ਵੀ ਨਿਰਭੈਤਾ ਨਾਲ ਨਹੀਂ ਕਰ ਸਕਦੇ ਤੇ ਕਿਉਂ ਨਹੀਂ ਕਰ ਸਕਦੇ? ਸਾਨੂੰ ਆਪਣੇ ਅੰਦਰ ਝਾਟ ਮਾਰਨੀ ਹੋਵੇ। ਜ਼ਰੂਰ ਐਸੇ ਕੁਝ ਕਾਗਜ਼ ਦੇ ਫੁੱਲ ਪ੍ਰਵੇਸ਼ ਕਰ ਗਏ ਨੇ ਜਿਹਨਾਂ ਦੇ ਅੰਦਰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਗਿਆਨ ਨਹੀਂ ਸੀ ਗਿਆ, ਜਿਹੜਾ ਬਣ ਰਿਹਾ
ਕੇਵਲ ਕਾਗਜ਼ ਦੇ ਫੁੱਲਾਂ ਸੁਚੇਤ ਰਹਿਣ ਦੀ ਲੋੜ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ ਲੋੜ ਹੈ, ਇਹਨਾਂ ਸ਼ਬਦਾਂ ਨਾਲ ਕਿ ਮੈਂ ਜਾ ਚੁੱਕਾ ਫਤਿਹ ਬੁਲਾਓ ਵਾਹਿਗੁਰੂ।